ਹੌਟ ਚਾਕਲੇਟ ਸਰਦੀਆਂ ਵਿੱਚ ਬੱਚਿਆਂ ਤੋਂ ਲੈ ਕੇ ਵੱਡਿਆਂ ਦਾ ਸਭ ਦਾ ਫੇਵਰਿਟ ਡਰਿੰਕ। ਆਓ ਇਸ ਨੂੰ ਘਰੇ ਬੈਠੇ ਦੋ ਆਸਾਨ ਤਰੀਕਿਆਂ ਨਾਲ ਬਣਾਉਂਦੇ ਹਾਂ। ਪਹਿਲੇ ਤਰੀਕੇ ਵਿੱਚ 1.5 ਕੱਪ ਦੁੱਧ ਵਿੱਚ 1 ਚਮਚ ਚੀਨੀ, आधा चम्मच वनीला एसेंस, 2 चम्मच कोको पाउडर अनस्वीटेंड पाके अच्छे नाल मिक्स कर लो ताकि कोको पाउडर दे कोई लम्स ना रहे। और इस विच एक वड्डा चम्मच मिल्क चॉकलेट दा ऐड कर लो। तुसी चाहो तो डार्क चॉकलेट भी ऐड कर सकते हो। चॉकलेट पाउण तो बाद इसनूं लगातार हिलाउंदे रहो ताकि साडा चॉकलेट मेल्ट हो जाए ते पैन दे बेस ते ना लगे। उबाला आउंदे ही गैस नूं बंद कर दो ते साडा इंस्टेंट हॉट चॉकलेट रेडी है। ग्लास ਨੂੰ ਚਾਕਲੇਟ ਸਿਰਪ ਨਾਲ ਲਾਈਨ ਕਰ ਲਓ ਤੇ ਇਸ ਵਿੱਚ ਆਪਣਾ ਹੌਟ ਚਾਕਲੇਟ ਐਡ ਕਰ ਦਿਓ। ਇਸ ਨੂੰ ਆਪਣੇ ਫੇਵਰਿਟ ਮਾਰਸ਼ਮੈਲੋਸ ਤੇ ਚਾਕਲੇਟ ਸ਼ੇਵਿੰਗਸ ਨਾਲ ਸਰਵ ਕਰੋ। ਅਸੀਂ ਬਣਾਵਾਂਗੇ ਇਟਾਲੀਅਨ ਹੌਟ ਚਾਕਲੇਟ। ਇਹ ਹਲਕਾ ਜਿਹਾ ਥਿਕ ਹੁੰਦਾ ਹੈ ਤੇ ਇਸ ਨੂੰ ਆਪਣੇ ਮਰਜ਼ੀ ਦੀ ਟੌਪਿੰਗਸ ਨਾਲ ਸਰਵ ਕਰੋ। ਇਸ ਲਈ ਕੌਲੀ ਵਿੱਚ ਇੱਕ ਵੱਡਾ ਚਮਚ ਕੌਰਨ ਸਟਾਰਚ ਤੇ ਇੱਕ ਵੱਡਾ ਚਮਚ ਕੋਕੋ ਪਾਊਡਰ ਦਾ ਪਾ ਕੇ ਅੱਛੇ ਨਾਲ ਮਿਕਸ ਕਰ ਲਓ। ਹੁਣ ਇੱਕ ਪੈਨ ਵਿੱਚ 1.5 ਕੱਪ ਦੁੱਧ ਪਾ ਲਓ ਤੇ ਉਸ ਵਿੱਚ ਅੱਧਾ ਚਮਚ ਵਨੀਲਾ ਐਸੈਂਸ, 1 ਚਮਚ ਚੀਨੀ, एक बड़ा चम्मच चॉकलेट दा पाके अच्छे नाल दोबारा लगातार मिक्स कर लो। जब चॉकलेट मिक्स हो जाए तो अपना कोको पाउडर ते कॉर्नस्टार्च दा मिक्सचर दोबारा ऐड करो ते इसनू अच्छे नाल मिक्स कर लो ताकि इहदे कोई लम्स ना रह जाए। हुण हल्की गैस ते इसनू 2 मिनट लई कुक करो जब तक ये थिक ना हो जाए। थिक होंदे ही गैस बंद कर दो ते इसनू कप विच पा लो। ਤੁਸੀਂ ਚਾਹੋ ਤਾਂ ਇਸ ਨੂੰ ਇਸ ਤਰ੍ਹਾਂ ਇੰਜੋਏ ਕਰ ਸਕਦੇ ਹੋ। ਮੈਂ ਇਸ ਨੂੰ ਆਈਸਕ੍ਰੀਮ ਨਾਲ ਤੇ ਕੁਝ ਚੋਕੋ ਚਿਪਸ ਨਾਲ ਟੌਪ ਕਰ ਰਹੀ ਹਾਂ ਤੇ ਇੰਜੋਏ ਕਰ ਰਹੀ ਹਾਂ। ਇਹ ਸਰਦੀਆਂ ਇਹ ਡਰਿੰਕਸ ਆਪਣੀ ਫੈਮਿਲੀ ਨਾਲ ਜ਼ਰੂਰ ਇੰਜੋਏ ਕਰਿਓ। ਮੈਂ ਡਾਕਟਰ ਰਵਨੀਤ ਤੁਹਾਡੇ ਲਈ ਸਿੰਪਲ ਤੇ ਇਨੋਵੇਟਿਵ ਡਿਸ਼ਸ ਲਿਆਉਂਦੀ ਰਵਾਂਗੀ। ਸੋ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਮਾਈ ਚੈਨਲ ਐਂਡ ਪਲੀਜ਼ ਡੋਨਟ ਫੋਰਗੇਟ ਟੂ ਪ੍ਰੈਸ ਦ ਬੈਲ ਆਈਕਨ।